गुरुद्वारा शहीद बाबा सिद्ध सौ रंधावा 4 मार्च 1652 नूं कहीए आपां तां शहीद बाबा सिद्ध सौ दा जन्म हुंदा है। टाणी ते दस्सदे वी किन्ना कि पुराना होएगा, सैकड़े साल पुराना होएगा। ये जगह जिहड़ी जिथे आपां बैठे हैं, गुरु नानक देव जी दे नाम नाल जुड़िया होया इतिहासक गुरद्वारा चोला साहब। गुरु नानक देव जी का चोला साहब इतने बाबा कावली मल जी लैके आए 1734 फगण में। उदों तो इतने चोला साहब का फगण 21 फगण में चोला साहब का मेला लगता। उन्हां दी नामी पीढ़ी चो बाबा कावली मल जी होए आ जिन्हां दी आ सैड ते समाध है जो चोला साहब लैके आए सीगे। बचपन तो ही जिहड़े शहीद बाबा सिद्ध सौ सीगे ओह सिख परिवार विच सीगे, सिख इतिहास दीआं कथा कहानियां सुणदे सी, जिस करके मन जोशीला उहनां दा हो गिआ सीगा। सिद्ध सौ रंधावा 1680 दे विच जिहड़े सीगे जथिआं च रल के सिंघां दे शस्त्र विद्या जिहड़ा सिखण लग गए सीगे। सोलह सौ चौरासी की गल है जदों वो एक वजह करके उन्होंने को एक ब्राह्मण की पंडित की एक हत्या होगी, तो पंडित ने अगे उन्होंने कहा कि थोड़े खानदान दे विच थोड़े परिवार दे विच एक भयानक महामारी जिन्हों कोढ़ का रोग कहने वो चलेगा। उस वेले 1684 दे विच सोमवार का दिन तय कर लिया गया। इलाके च खबरां भी जिहड़ियां फैल गईयां, दुनिया इकट्ठी हो गई भी किहड़ा सूरमा जिहड़ा अज अपना सिर अपना आप वड्ढण आ रहा। फिर 1697 नूं जदों मुसलमान गऊआं नूं हलाल करन लग गए सी तां गऊआं छुड़वाईआं। उस समय दौरान गुरु नानक देव जी, बाबा श्री चंद जी, बाबा गरीब दास जी, गुरु अंगद देव जी भी इत्थे पहुंचे सन। सो इस वेले असीं जिस स्थान ते खड़े हां, भारत पाकिस्तान की गल करिए, करतारपुर लांघे दे बिल्कुल सज्जे हथ वाले पासे जिहड़ा इह स्थान है, गुरद्वारा शहीद बाबा सिद्ध सौ रंधावा 4 मार्च 1652 नूं कहीए आपां तां शहीद बाबा सिद्ध सौ दा जन्म हुंदा है, नूर महल दे नेड़े पिंड तलवण च। ते उन्हां तों शुरू होया इतिहास इह गुरु नानक देव जी महाराज, ते उस तों इलावा उन्हां दे सपुत्तर बाबा श्री चंद जी महाराज, बाबा गरीब दास जी ते गुरु अंगद देव जी नाल भी जुड़दा हैगा। इस धरती नूं इन्हां महान पुरखां दी भी आपां कहीए तां चरण छोह जिहड़ा प्राप्त हैगी है। एक बार गुरद्वारा साहब दा दरख्त एक बहुत पुराना इत्थे मौजूद है, देख लो इहदियां जिहड़ा आपां कहीए टाणी ते दस्सदे भी किन्ना कि पुराना होएगा, सैकड़े साल पुराना होएगा। गुरद्वारा साहब तुहानूं दिखा रहे हैं बिल्कुल नाल है, ते इतिहास तों जे असीं तुहानूं जाणू कराईए तां बचपन तों ही जिहड़े शहीद बाबा सिद्ध सौ सीगे ਉਹ ਸਿੱਖ ਪਰਿਵਾਰ ਵਿੱਚ ਸੀਗੇ, ਸਿੱਖ ਇਤਿਹਾਸ ਦੀਆਂ ਕਥਾ ਕਹਾਣੀਆਂ ਸੁਣਦੇ ਸੀ, ਜਿਸ ਕਰਕੇ ਮਨ ਜੋਸ਼ੀਲਾ ਉਹਨਾਂ ਦਾ ਹੋ ਗਿਆ ਸੀਗਾ। ਉਹਨਾਂ ਦੇ ਮਾਤਾ ਪਿਤਾ ਨੇ ਇਹਨਾਂ ਨੂੰ ਬਾਣੀਆਂ ਕੰਠ ਕਰਾਈਆਂ, ਭਗਤੀ ਅਤੇ ਸਿਮਰਨ ਦੇ ਨਾਲ ਉਹ ਜੁੜ ਗਏ, ਅਤੇ ਫਿਰ ਤਲਵਣ ਪਿੰਡ ਤੋਂ ਹੁੰਦੇ ਹੋਏ ਨਕੋਦਰ ਦੇ ਰਾਹੀਂ ਜਲੰਧਰ ਤੋਂ ਕਰਤਾਰਪੁਰ ਇੱਥੇ ਜਿਹੜਾ ਪਹੁੰਚੇ ਸੀਗੇ। ਇੱਥੇ ਹੀ 6ਵੀਂ ਪਾਤਸ਼ਾਹੀ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਲੜਾਈਆਂ ਲੜੀਆਂ ਸੀ, ਜੰਗਾਂ ਲੜੀਆਂ ਸੀ। ਅਤੇ ਸਿੱਧ ਸੌ ਰੰਧਾਵਾ 1680 ਦੇ ਵਿੱਚ ਜਿਹੜੇ ਸੀਗੇ ਜਥਿਆਂ 'ਚ ਰਲ ਕੇ ਸਿੰਘਾਂ ਦੇ ਸ਼ਸਤਰ ਵਿੱਦਿਆ ਜਿਹੜਾ ਸਿੱਖਣ ਲੱਗ ਗਏ ਸੀਗੇ। ਬਹੁਤ ਫੁਰਤੀਲੇ ਸਰੀਰ ਦੇ ਮਾਲਕ ਸੀਗੇ, ਮਾਹਰ ਹੋ ਗਏ। 4 ਸਾਲ ਉਹਨਾਂ ਨੇ ਸਿੰਘਾਂ ਦੇ ਜਥੇ ਵਿੱਚ ਲਾਏ। 1684 ਦੀ ਗੱਲ ਹੈ ਜਦੋਂ ਉਹ ਇੱਕ ਵਜ੍ਹਾ ਕਰਕੇ ਉਹਨਾਂ ਕੋਲੋਂ ਇੱਕ ਬ੍ਰਾਹਮਣ ਦੀ ਪੰਡਿਤ ਦੀ ਇੱਕ ਹੱਤਿਆ ਹੋ ਗਈ, ਤਾਂ ਪੰਡਿਤਾਂ ਨੇ ਅੱਗੇ ਉਹਨਾਂ ਨੂੰ ਕਿਹਾ ਕਿ ਤੁਹਾਡੇ ਖਾਨਦਾਨ ਦੇ ਵਿੱਚ ਤੁਹਾਡੇ ਪਰਿਵਾਰ ਦੇ ਵਿੱਚ ਇੱਕ ਭਿਆਨਕ ਮਹਾਮਾਰੀ ਜਿਹਨੂੰ ਕੋਹੜ ਦਾ ਰੋਗ ਕਹਿੰਦੇ ਆ ਉਹ ਚੱਲੇਗਾ।
ਜਿਸ ਤੇ ਸਿੱਧ ਸੌ ਰੰਧਾਵਾ ਉਹਨਾਂ ਨੇ ਇਹਨਾਂ ਨੂੰ ਕਿਹਾ ਕਿ ਜੇ ਇਹ ਪਾਪ ਹੋਇਆ ਤਾਂ ਮੇਰੇ ਕੋਲੋਂ ਹੋਇਆ, ਸਜ਼ਾ ਮੈਨੂੰ ਦਿਓ, ਮੇਰੇ ਪਰਿਵਾਰ ਦਾ, ਮੇਰੀ ਜੱਦ ਦਾ ਕੀ ਕਸੂਰ ਹੈ। ਤਾਂ ਫਿਰ ਪੰਡਤਾਂ ਨੇ ਕਿਹਾ ਕਿ ਤੁਹਾਨੂੰ ਫਿਰ ਇਹਦੇ ਲਈ ਆਪਣਾ ਸਿਰ ਦੇ ਕੇ ਜਿਹੜਾ ਹੈਗਾ ਇਹਦਾ ਭਰਤੀ ਜਿਹੜੀ ਹੈਗੀ ਹੈ ਉਹ ਭਰਨਾ ਪਏਗਾ, ਜਿਹੜਾ ਇਹਦੀ ਕੀਮਤ ਦੇਣੀ ਪਏਗੀ। ਸੋ ਬਾਬਾ ਜੀ ਨਿਡਰ ਯੋਧੇ ਸਨ, ਭਗਤੀ ਸ਼ਕਤੀ ਦੇ ਮਾਲਕ ਸਨ, ਇਹ ਚੀਜ਼ ਉਹਨਾਂ ਨੇ ਮਨਜ਼ੂਰ ਕਰ ਲਈ। ਅਤੇ ਇਹ ਵੀ ਉਹਨਾਂ ਨੇ ਕਿਹਾ ਕਿ ਮੈਂ ਆਪਣਾ ਸਿਰ ਹੈ ਜਿਹੜੀ ਆਪਣੀ ਕੁਰਬਾਨੀ ਕਰੂੰਗਾ, ਆਪ ਕਰੂੰਗਾ, ਪੰਡਤਾਂ ਨੂੰ ਹੀ ਕਟਵਾਊਂਗਾ। ਪੰਡਤਾਂ ਨੇ ਉਹਨਾਂ ਦੀ ਇਹ ਗੱਲ ਮੰਨ ਲਈ। ਸੋਮਵਾਰ ਦਾ ਦਿਨ, ਉਸ ਵੇਲੇ ਦੀ ਗੱਲ ਚੱਲ ਰਹੀ ਹੈ ਇਹ, ਉਸ ਵੇਲੇ 1684 ਦੇ ਵਿੱਚ ਸੋਮਵਾਰ ਦਾ ਦਿਨ ਤੈਅ ਕਰ ਲਿਆ ਗਿਆ। ਇਲਾਕੇ 'ਚ ਖਬਰਾਂ ਵੀ ਜਿਹੜੀਆਂ ਫੈਲ ਗਈਆਂ, ਦੁਨੀਆ ਇਕੱਠੀ ਹੋ ਗਈ ਵੀ ਕਿਹੜਾ ਸੂਰਮਾ ਜਿਹੜਾ ਅੱਜ ਆਪਣਾ ਸਿਰ ਆਪਣਾ ਆਪ ਵੱਢਣ ਆ ਰਿਹਾ। ਸੋ ਬਾਬਾ ਜੀ ਆਏ ਅਤੇ ਉਹਨਾਂ ਨੇ ਪੂਰੇ ਜੋਸ਼ ਨਾਲ ਕਿਰਪਾਨ ਘੁਮਾ ਕੇ ਆਪਣੀ ਧੌਣ 'ਤੇ ਵਾਰ ਕੀਤਾ। ਅਤੇ ਧੌਣ 'ਤੇ ਵਾਰ ਕਰਨ ਤੋਂ ਬਾਅਦ ਹੀ ਜਿਹੜਾ ਸੀਗਾ ਦੁਨੀਆ ਨੇ ਉਹ ਦੇਖਿਆ, ਦਸਤਾਰ ਜਿਹੜੀ ਸੀਗੀ ਉਹਨਾਂ ਨੇ ਇਸ ਦੌਰਾਨ ਜਦੋਂ ਕਿਰਪਾਨ ਨੂੰ ਆਪਣੀ ਗਰਦਨ 'ਤੇ ਉਹ ਮਾਰ ਰਹੇ ਸੀ, ਇਸ ਦੌਰਾਨ ਉਹਨਾਂ ਨੇ ਉੱਪਰ ਚੁੱਕ ਦਿੱਤੀ ਅਤੇ ਸਿਰ ਕੱਟਿਆ ਗਿਆ, ਸਿਰ ਉਹਨਾਂ ਦਾ ਕੱਟਿਆ ਗਿਆ। ਫਿਰ ਬਾਬਾ ਜੀ ਸਿੱਧਾਂ ਦੇ ਡੇਰੇ 'ਤੇ ਚਲੇ ਗਏ, ਗਊਆਂ ਦੀ ਸੇਵਾ ਕਰਦੇ ਰਹੇ, ਭਗਤੀ ਕਰਦੇ ਰਹੇ, ਕਾਫੀ ਸਮਾਂ ਸਿੱਧਾਂ ਦੇ ਡੇਰੇ 'ਤੇ ਰਹੇ। ਫਿਰ 1697 ਨੂੰ ਜਦੋਂ ਮੁਸਲਮਾਨ ਗਊਆਂ ਨੂੰ ਹਲਾਲ ਕਰਨ ਲੱਗ ਗਏ ਸੀ ਤਾਂ ਗਊਆਂ ਛੁਡਵਾਈਆਂ, ਉਹ ਲੜਨ ਦੀ ਪੂਰੀ ਤਿਆਰੀ ਕਰਕੇ ਆਏ ਅਤੇ ਫਿਰ ਇੱਥੇ ਗਊਆਂ ਹਲਾਲ ਕਰਨ ਲੱਗੇ ਤਾਂ ਬਾਬਾ ਜੀ ਨੇ ਫਿਰ, ਬਾਬਾ ਸਿੱਧ ਸੌ ਰੰਧਾਵਾ ਨੇ ਉਹਨਾਂ ਨੂੰ ਲਲਕਾਰਿਆ ਕਿ ਇੱਥੇ ਗਊਆਂ ਨਹੀਂ ਹਲਾਲ ਕਰਨੀਆਂ, ਮੁਸਲਮਾਨ ਅਤੇ ਬਾਬਾ ਜੀ ਦੀ ਆਪਸ 'ਚ ਲੜਾਈ ਹੋਊਗੀ। ਅਤੇ ਫਿਰ ਜਦੋਂ ਦੁਬਾਰਾ ਬਾਬਾ ਜੀ ਦੀ ਲੜਾਈ ਮੁਸਲਮਾਨਾਂ ਨਾਲ ਹੋਈ, ਉਸ ਤੋਂ ਬਾਅਦ ਫਿਰ ਮੁਸਲਮਾਨ ਜਿਹੜੇ ਸੀਗੇ ਜਦੋਂ ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ, ਜਾਨ ਬਚਾ ਕੇ ਭੱਜ ਗਏ। ਅਤੇ ਕੁਝ ਦਿਨਾਂ ਬਾਅਦ ਫਿਰ ਜਾ ਕੇ ਬਟਾਲੇ ਦੇ ਨੇੜੇ ਪਿੰਡ ਉਧੋਂਕੇ ਵਿਖੇ ਜਦੋਂ ਪਹੁੰਚੇ ਤਾਂ ਇੱਥੇ ਫਿਰ ਇੱਕ ਵਾਰ ਲੜਾਈ ਹੋਈ ਜਿਸ 'ਚ ਬਾਬਾ ਜੀ ਦਾ ਸਿਰ ਕੱਟਿਆ ਗਿਆ। ਅਤੇ ਬਾਬਾ ਜੀ ਕੱਟੇ ਸਿਰ ਨਾਲ ਵੀ ਲੜਦੇ ਜਾ ਰਹੇ ਸੀਗੇ। ਅਤੇ ਉਧੋਂਕੇ ਪਿੰਡ ਤੋਂ 30 ਕਿਲੋਮੀਟਰ ਦੂਰ ਆ ਕੇ ਪਿੰਡ ਠੇਠਰਕੇ ਦੇ ਲਾਗੋਂ ਜਦੋਂ ਲੰਘ ਰਹੇ ਸੀ ਤਾਂ ਇੱਕ ਬੀਬੀ ਨੇ ਜੋ ਕਿ ਉੱਪਲ ਜਾਤ ਦੀ ਸੀ, ਕੋਠੇ 'ਤੇ ਚੜ੍ਹੀ ਹੋਈ ਸੀ, ਉਹਨੇ ਦੇਖਿਆ ਕਿ ਬਾਬਾ ਜੀ ਸਿਰ ਲੱਥੇ ਧੜ ਲੜਦਾ ਜਾ ਰਿਹਾ। ਤਾਂ ਉਹਨਾਂ ਨੇ ਕਿਹਾ ਕਿ, ਉਸ ਜਨਾਨੀ ਨੇ ਰੌਲਾ ਪਾਇਆ ਕਿ ਦੇਖੋ ਧੜ ਹੀ ਲੜਦਾ ਜਾ ਰਿਹਾ। ਬਾਬਾ ਜੀ ਨੇ ਕਿਹਾ ਕਿ ਅਜੇ ਅਸੀਂ ਚਨਾਹ ਦਰਿਆ ਤੱਕ ਜਾਣਾ ਸੀ। ਚਨਾਹ ਤੋਂ ਭਾਵ ਚਨਾਬ, 5 ਦਰਿਆ ਹੁੰਦੇ ਸੀ, ਸਤਲੁਜ, ਰਾਵੀ, ਬਿਆਸ, ਜੇਹਲਮ, ਚਨਾਬ। ਚਨਾਬ ਪਾਕਿਸਤਾਨ ਜਿਹੜਾ ਚਲਾ ਗਿਆ ਸੀਗਾ, ਚਨਾਹ ਦਰਿਆ ਤੱਕ ਜਾਣਾ ਸੀਗਾ ਅਤੇ ਉੱਥੇ ਹੀ ਹਾਂ ਪਾਤੀ ਅਤੇ ਉੱਥੇ ਹੀ ਜਿਹੜੇ ਸੀਗੇ ਬਾਬਾ ਸਿੱਧ ਸੌ ਦਾ ਧੜ ਦੇਖ ਗਿਆ। ਉੱਥੇ ਹੀ ਬਾਬਾ ਸਿੱਧ ਸਿਉਂ ਦਾ ਧੜ ਜਿਹੜਾ ਡਿੱਗ ਗਿਆ ਅਤੇ ਸੰਸਕਾਰ ਉੱਥੇ ਹੀ ਕਰ ਦਿੱਤਾ ਗਿਆ ਅਤੇ ਬਾਬਾ ਜੀ ਦੀ ਭਸਮ ਮੱਟ ਵਿੱਚ ਪਾ ਕੇ ਇਸ ਸਥਾਨ 'ਤੇ ਦਫਨਾ ਦਿੱਤੀ। ਇਸ ਸਥਾਨ ਉੱਪਰ ਥੜਾ ਸਾਹਿਬ ਬਣਾ ਕੇ ਫਿਰ ਜਦੋਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਕੀਤਾ ਹੋਇਆ ਹੁਣ, ਅਤੇ ਉਸ ਸਮੇਂ ਦੌਰਾਨ ਗੁਰੂ ਨਾਨਕ ਦੇਵ ਜੀ, ਬਾਬਾ ਸ਼੍ਰੀ ਚੰਦ ਜੀ, ਬਾਬਾ ਗਰੀਬ ਦਾਸ ਜੀ, ਗੁਰੂ ਅੰਗਦ ਦੇਵ ਜੀ ਵੀ ਇੱਥੇ ਪਹੁੰਚੇ ਸਨ। ਸੋ ਇਸ ਵੇਲੇ ਅਸੀਂ ਡੇਰਾ ਬਾਬਾ ਨਾਨਕ ਦੇ ਇਤਿਹਾਸਕ ਗੁਰਦੁਆਰਾ ਚੋਹਲਾ ਸਾਹਿਬ ਵਿਖੇ ਮੌਜੂਦ ਹਾਂ। ਇਹ ਤਾਂ ਇਤਿਹਾਸ ਕੀ ਹੈ ਅਤੇ ਸੰਗਤਾਂ ਕਿਉਂ ਇੱਥੇ ਦਰਸ਼ਨ ਕਰਨ ਆਉਂਦੀਆਂ ਨੇ, ਸੇਵਾਦਾਰ ਮੌਜੂਦ ਨੇ, ਜਾਣਦੇ ਹਾਂ। ਸੋ ਬਾਬਾ ਜੀ, ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਕੀ ਹੈ ਜੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ, ਇਹ ਸਥਾਨ ਜਿੱਥੇ ਆਪਾਂ ਬੈਠੇ ਹਾਂ, ਡੇਰਾ ਬਾਬਾ ਨਾਨਕ ਗੁਰੂ ਨਾਨਕ ਦੇਵ ਜੀ ਦੇ ਨਾਂ 'ਤੇ ਸ਼ਹਿਰ ਵਸਿਆ ਹੋਇਆ, ਜਿੱਥੇ ਕਿ ਜਿੱਥੇ ਰੰਧਾਵੇ 'ਤੇ ਖੂਹ 'ਤੇ ਗੁਰੂ ਨਾਨਕ ਦੇਵ ਜੀ ਆਏ ਅਤੇ 18 ਸਾਲ ਮਤਲਬ ਗੁਰੂ ਨਾਨਕ ਦੇਵ ਜੀ ਨੇ ਕਰਤਾਰਪੁਰ ਸਾਹਿਬ 'ਤੇ ਡੇਰਾ ਬਾਬਾ ਨਾਨਕ ਦੀ ਧਰਤੀ 'ਤੇ ਵਿਚਰਦੇ ਰਹੇ। ਇਹ ਜਗ੍ਹਾ ਜਿਹੜੀ ਜਿੱਥੇ ਆਪਾਂ ਬੈਠੇ ਹਾਂ, ਇਹ ਗੁਰੂ ਨਾਨਕ ਦੇਵ ਜੀ ਦੇ ਨਾਮ ਨਾਲ ਜੁੜਿਆ ਹੋਇਆ ਇਤਿਹਾਸਕ ਗੁਰਦੁਆਰਾ ਚੋਹਲਾ ਸਾਹਿਬ, ਗੁਰੂ ਨਾਨਕ ਦੇਵ ਜੀ ਦਾ ਚੋਹਲਾ ਸਾਹਿਬ। ਇੱਥੇ ਬਾਬਾ ਕਾਬਲੀ ਮੱਲ ਜੀ ਲੈ ਕੇ ਆਏ 1734 'ਚ ਫੱਗਣ ਨੂੰ, ਅਤੇ ਉਦੋਂ ਤੋਂ ਇੱਥੇ ਚੋਹਲਾ ਸਾਹਿਬ ਦਾ 21 ਫੱਗਣ ਨੂੰ ਚੋਹਲਾ ਸਾਹਿਬ ਦਾ ਮੇਲਾ ਲੱਗਦਾ। ਇਸ ਜਗ੍ਹਾ 'ਤੇ ਬਾਬਾ ਸ਼੍ਰੀ ਚੰਦ ਜੀ ਗੁਰੂ ਨਾਨਕ ਪਾਤਸ਼ਾਹ ਦੇ ਪੁੱਤਰ ਤਪੱਸਿਆ ਕਰਦੇ ਰਹੇ ਹੈ। ਇਹ ਦਰਬਾਰ ਉਹਨਾਂ ਦੇ ਟਾਈਮ ਦਾ ਬਣਿਆ, ਬਾਹਰ ਇਹਨਾਂ ਦੇ ਟਾਈਮ ਦਾ ਬਾਬਾ ਸ਼੍ਰੀ ਚੰਦ ਜੀ ਦੇ ਦਾ ਖੂਹ ਬਣਿਆ, ਜੋ ਕਿ ਸੰਗਤਾਂ ਦੇ ਦੁੱਖ ਨਿਵਰਤ ਹੁੰਦੇ ਆ, 18 ਦਾ ਰੁੱਖ ਦੂਰ ਹੁੰਦਾ ਹੈ, ਇਸ਼ਨਾਨ ਕਰਨ ਨਾਲ, ਜਲ ਛਕਣ ਨਾਲ। ਬਾਬਾ ਸ਼੍ਰੀ ਚੰਦ ਜੀ ਦਾ ਵਾਰ ਹੈ, ਇਹ ਖੂਹ ਬਾਬਾ ਜੀ ਨੇ ਆਪਣੇ ਹੱਥੀਂ ਲਵਾਇਆ ਹੋਇਆ ਅਤੇ ਸੰਗਤਾਂ 8 ਐਤਵਾਰ ਅਤੇ 8 ਪੁੰਨਿਆ ਇੱਥੇ ਇਸ਼ਨਾਨ ਕਰਦੀਆਂ। 18 ਦਾ ਰੋਗ ਭਾਵ ਜਿਨ੍ਹਾਂ ਦੇ ਬੱਚੇ ਨਹੀਂ ਬਚਦੇ ਜਾਂ ਬੱਚੇ ਨਹੀਂ ਠਹਿਰਦੇ, ਉਹ ਇੱਥੇ ਇਸ਼ਨਾਨ ਕਰਦੇ ਆ। ਗੁਰੂ ਸਾਹਿਬ ਗੜੀ ਕਿਰ
अरदास बेनती करी दी है। गुरु महाराज कृपा कर दे, गुरु ग्रंथ साहब के हजूरी दे विच अरदास बेनती करी दी है ते पातशाह कृपा कर दे आ। उन्हां बीबियां दी भावना पूरियां हुंदियां, संगतां दे दुख दूर हुंदे आ ते गुरु कृपा कर दे आ। ये स्थान बाबा श्री चंद जी ते गुरु नानक देव जी दे नाल संबंधित है। उन्हां दी नामी पीढ़ी चों बाबा कावली मल जी होए आ, जिन्हां दी आ सैड ते समाध है जो चोला साहब लैके आए सीगे। ये चोला साहब का जिहड़ा प्रबंध जिहड़ा सीगा मंतां कोल सीगा, जदों एस जी पी सी बनी है श्रोमणी कमेटी, ये गुरद्वारा साहब ते दरबार साहब डेरा बाबा नानक का प्रबंध श्रोमणी कमेटी अमृतसर के प्रबंध हेठ आ गया। इस वेले दरबार साहब मैनेजर सरदार बलजीत सिंह जी का प्रबंध चला रहे हैं। ये इतिहासक गुरद्वारा का जो भी संगत आउंदी आ उहदे रहण वास्ते उहदे लंगर वास्ते दरबार साहब गुरद्वारा साहब वड्डे गुरद्वारा साहब प्रबंध किया जाता। इमारतां बनियां, सरावां लंगर चल रहे हैं। ये जिहड़े आ इस वेले जिहड़ी जगह ते असीं बैठे हैं इत्थे बाबा श्री चंद जी तपस्या करते रहे ते उन्होंने खूह लवाया। सब तो पुरातन इतिहासक गुरद्वारा ये है ते चोला साहब का प्रबंध इस वेले जिहड़ा बेदी परिवारां कोल आ। जदों मंतां कोलों गुरद्वारे आजाद कराए आ, चोला साहब बेदी साहब अगे लै गए, उन्हें गुरद्वारा साहब बनाया, उत्थे दर्शन कराउंदे ने। पहली मेन इतिहासक गुरद्वारा चोला साहब ये आ। इसका प्रबंध श्रोमणी कमेटी अमृतसर कोल आ ते संगतां दे दुख निवृत्त हुंदे आ। वाहिगुरू जी का खालसा, वाहिगुरू जी की फतिह। सो आपां तुहानूं इस वेले ओह गुरद्वारा शहीद डेरा बाबा सिद्ध सौ रंधावा जिहड़ा हैगा ਉਹ ਦਿਖਾ ਰਹੇ ਹਾਂ। ਬਿਲਕੁਲ ਬਾਰਡਰ ਦੇ ਨੇੜੇ ਆ ਜਿਹੜਾ ਕਰਤਾਰਪੁਰ, ਜਦੋਂ ਆਪਾਂ ਜਾਂਦੇ ਹਾਂ ਚੰਦ ਕਦਮਾਂ ਦੀ ਦੂਰੀ 'ਤੇ ਹੈ। ਔਰ ਅੰਦਰ ਵੀ ਜਿਹੜਾ ਹੈਗਾ ਅਸੀਂ ਤੁਹਾਨੂੰ ਲੈ ਕੇ ਜਾਵਾਂਗੇ। ਇਹ ਉਹ ਸਥਾਨ ਹੈ ਛੜਾ ਸਾਹਿਬ ਦਾ ਜਿੱਥੇ ਸੰਗਤਾਂ ਆਉਂਦੀਆਂ ਨੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਵੀ ਤੁਸੀਂ ਇੱਥੇ ਦੇਖ ਸਕਦੇ ਹੋ ਕੀਤਾ ਹੋਇਆ। ਸੋ ਇਸ ਸਥਾਨ 'ਤੇ ਹੀ ਗੁਰੂ ਨਾਨਕ ਦੇਵ ਜੀ, ਗੁਰੂ ਅਰਜਨ ਦੇਵ ਜੀ, ਗੁਰੂ ਨਾਨਕ ਦੇਵ ਜੀ ਦੇ ਸਪੁੱਤਰ ਬਾਬਾ ਸ਼੍ਰੀ ਚੰਦ ਜੀ ਜਿਹੜਾ ਆਏ ਸੀਗੇ, ਬਾਬਾ ਗਰੀਬ ਦਾਸ ਜੀ। ਸੋ ਇਹ ਵੀ ਬਿਲਕੁਲ ਭਾਰਤ ਪਾਕਿਸਤਾਨ ਦੇ ਬਾਰਡਰ ਦੇ ਨੇੜੇ ਜਿਹੜਾ ਹੈਗਾ ਇਹ ਸਥਾਨ ਸਥਿਤ ਹੈ। ਕਰਤਾਰਪੁਰ ਦੀ ਜੇ ਆਪਾਂ ਗੱਲ ਕਰ ਲਈਏ, ਕਰਤਾਰਪੁਰ ਦੇ ਹੱਦਬੰਦੀ ਦੀ ਗੱਲ ਕਰ ਲਈਏ ਤਾਂ ਪੰਜ ਧਾਰਮਿਕ ਸਥਾਨ ਜਿਹੜੇ ਇੱਥੇ ਮੌਜੂਦ ਨੇ, ਗੁਰਦੁਆਰਾ ਦਰਬਾਰ ਸਾਹਿਬ, ਉਸ ਤੋਂ ਬਾਅਦ ਗੁਰਦੁਆਰਾ ਸਿੱਧ ਸੌ ਰੰਧਾਵਾ, ਫਿਰ ਗੁਰਦੁਆਰਾ ਚੋਲਾ ਸਾਹਿਬ। ਮੁੱਖ ਤੌਰ 'ਤੇ ਤਿੰਨ ਸਥਾਨ ਹੈਗੇ ਨੇ, ਹੋਰ ਆਸ ਪਾਸ ਦੇ ਪਿੰਡਾਂ ਦੇ ਵਿੱਚ ਵੀ ਉਹਨਾਂ ਜਿਹੜੇ ਕਈ ਸਥਾਨ ਨੇ। ਬਾਰਡਰ ਦੇ ਬਿਲਕੁਲ ਨੇੜੇ ਜਿਹੜੇ ਹੈਗੇ ਨੇ ਇਹ ਤਿੰਨ ਗੁਰਦੁਆਰਾ ਸਾਹਿਬ ਇੱਥੇ ਮੌਜੂਦ ਨੇ। ਸਕਰੋਲ ਪੰਜਾਬ ਲਈ ਕੈਮਰਾਮੈਨ ਮੋਹਨ ਦੇ ਨਾਲ ਬਲਜੀਤ ਮਰਵਾਹਾ, ਭਾਰਤ ਪਾਕਿਸਤਾਨ, ਕਰਤਾਰਪੁਰ ਬਾਰਡਰ।